ذاکر اہل بیت سید عمران حیدر کاظمی آف بوریالا انہاں تو بعد کافی سارے علماء ذاکرین تشریف رکھ لے نے اجے موجود نے انہاں تو بعد پانچ منٹ واسطے ساڈے اتھوں دے پیش نماز خطیب سید حسن رضا نقوی صاحب پانچ منٹ واسطے حاضری لوان گے انہاں تو بعد ذاکر مولانا سید وقار حیدر نقوی صاحب آف منڈی بہاؤدین انہاں تو بعد سید عرفان صابر نقوی صاحب پھر ذاکر سید سجاد حسین بخاری صاحب آف چک شماری انہاں تو بعد اور بھی جڑے دنیا آتے جان گے پڑھتے جان گے ہن بلا تاخیر دعوت خطاب ذاکر اہل بیت سید عمران حیدر کاظمی صاحب ایک اعلان سماعت فرماؤ یکم مئی موضوع وطنہ رائے وینڈ دے کول مجلس شام پانچ بجے منعقد ہوئے گی یکم مئی نو موضوع وطنہ جہدے وچ سید عمران حیدر کاظمی صاحب ذاکر سید فرخ عباس اس تو علاوہ ہور بھی کافی سارے علماء ذاکرین نے وہ خطاب فرماؤں گے ٹائم نہیں کہ میں ساروں کے نال ہاں سید عمران حیدر کاظمی صاحب ذاکر سید فرخ عباس اور بھی کافی سارے علماء ذاکرین خطاب فرماؤں گے یکم مئی نو پانچ بجے شام موضوع وطنہ نزد رائے ونڈ ہن بلا تخیر دعوت خطاب ذاکر سید عمران حیدر کاظمی صاحب ایک سید نے ملنگ انہوں نے کوئی مجلس کرام نہیں ہے اندر واسطے کہاں نے میری مدد کرو نیاز واسطے حاضر ہوں بلا تخیر دعوت خطاب سید عمران حیدر کاظمی صاحب نے تو پہلے ایک بلکہ شاہ صاحب نے کہنا ایک دعا کرایا دے میرے بھائی بریسٹر سید ذاکر حسین نقوی صاحب کافی دنوں تو شدید بیمار نے صدقہ بیمار کربلا دا کر کے مولانا انہوں صحت کاملہ عطا فرمان دعا ظہور حجت خدا بسم اللہ الرحمن الرحیم اللہم کن لولیک الحجت ابن الحسن عسکری علیہ السلام صلواتک علیہ وعلیٰ آبائہ فی ہذہ الساعۃ وفی کل ساعۃ من ساعۃ اللیل والنہار ولیا و حافظا و قائدا و ناصرا و دلیلا و عینا حتی تسکنہ ارضاک تمن و تمتعہ فیہا طویلا یا رب محمد و آل محمد صلی علی محمد و آل محمد واجل فرج آل محمد اچی صلوات سارے تلاوت فرما لو ذکر سونا ذکر دیوار سونے سونی آواز نال سونی صلوات استقبال روح معصومین واسطے خاں من کر کے صلوات نعرہ تکبیر نعرہ رسالت نعرہ حیدری حسینیت یزیدیت آل محمد دشمنہ تلانت سونی صلوات میرے حسین دی ذات پر مالک اللہ بانیاں نے فرشی ادا صدا تزام دی نوکری قبول فرماوے جڑے امین نہیں پیادے مالک امین اکھن دی توفیق عطا فرما بے گھرانو مولا گھر عطا فرما بے رزقیانو رزق عطا فرما بے گناہ قیدیانو مالک رہائی عطا فرما جدا دھیان میرے پاس ان دعا دی امین نے ضرور اکھنی چاہی دی میرا مولا سن ساریانو کئی کئی وار ہر معصوم دا زوار بڑا بارواں بادشاہ وے اسی بادشاہ دی نالین تے بوسا لے سکیے سیدزادے جڑی دعا میرے ذمے لائی ہے سیدزادے نو مالک شفا عطا فرما ذکر شبیر دے صدقہ جتنیاں دعاواں میرے ذمے مولک قبول فرما آمین یا رب العالمین دعاواں دی قبولیت اپنی میری نوکری دی قبولیت واسطے جتنی ہو سکدے اتنی اچھی صلوات تے محمد انشاءاللہ بشرط زندگی 9 جون بروز اتوار صبح 7 بجے مجلس پاک شروع ہو سی وطنہ چاچا شان علی کول تے میرے بابے دا گھر ہے میرے استاد محترم دا انہاں وی سارا دن اتھے ہونا تے اساں وی سارا دن اتھے سارے دعوت تے سارے ضرور ہوئے جی ٹھیک ہے جی یکم مئی شہزادے کول انشاءاللہ بشرط زندگی 18-28 اپریل بشرط زندگی بشیر حسین کول باقی جڑے جڑے وعدے نوں تہاڈی نوکری کران گے ایک سطر پڑھیے اجازت حیران میں اس بندے تو انہیں جڑا شبیر دے ذکر چوے پھر ہووے نہ
ਮੈਂ ਵੇਖ ਰਿਹਾ ਕੁਝ ਬੰਦੇ ਬੋਲ ਰਹੇ ਨੇ, ਕੁਝ ਸਿਰ ਹਿਲਾ ਰਹੇ ਨੇ, ਸਿਰ ਹਿਲਾਉਣਾ ਬਿਮਾਰੀ ਹੈ ਬੋਲਣਾ, ਇਬਾਦਤ ਅਲੀ ਫਰਮਾਉਂਦੇ ਨੇ ਬੋਲੋ ਤਾਂ ਕਿ ਪਹਿਚਾਨੇ ਜਾਓ। ਮੈਂ ਕੋਈ ਜ਼ਾਕਰੀ ਮਨਾਉਣ ਨਹੀਂ ਆਇਆ, ਮੈਂ ਕੁਝ ਨਹੀਂ ਮਨਾਉਣਾ ਤੇਰੇ ਤੋਂ, ਮੇਰਾ ਆਪਣਾ ਘਰ ਹੈ, ਮੇਰੀ ਹਾਜ਼ਰੀ ਵਾਜਬ ਨਹੀਂ ਵਾਜਬ ਭਾਈ। ਇੱਕ ਹੀ ਗੱਲ ਕਰਾਂਗਾ ਔਰ ਮੈਨੂੰ ਅੰਦਾਜ਼ਾ ਹੋਏਗਾ ਮੈਂ ਕਿਤਨਾ ਪੜ੍ਹਾਂ। ਸ਼ਬੀਰ ਦੇ ਜ਼ਿਕਰ 'ਚ ਰੱਜ ਕੇ ਬੋਲਿਆ ਕਰ, ਗੱਜ ਵੱਜ ਕੇ ਬੋਲਿਆ ਕਰ, ਖਾਦ ਨਾ ਹੋਵੇ ਫਸਲ ਖਰਾਬ ਹੁੰਦੀ, ਅਲੀ ਨਾ ਹੋਵੇ ਨਸਲ ਖਰਾਬ ਹੋ ਜਾਂਦੀ। ਇਹਦਾ ਅਕੀਦਾ ਬੁਲੰਦ, ਉਹਦਾ ਹੱਥ ਉਚਾਵੇ ਹੈਦਰੀ। ਤੂੰ ਜ਼ਿਕਰੇ ਸ਼ਬੀਰ ਦੀ ਜ਼ੀਨਤ ਬਣ, ਵੇਖ ਸ਼ਬੀਰ ਤੈਨੂੰ ਬੁਲਾਏ ਬੰਦੇ, ਆਪਣੇ ਬੰਦੇ ਜੀਂਦੇ ਜੰਨਤ ਜਿਹੜੇ ਬੈਠੇ ਹੋ ਜੰਨਤ 'ਚ, ਮਰ ਗਏ ਬੰਦਿਆਂ ਨੂੰ ਕਨਫਰਮ ਨਹੀਂ ਜੰਨਤੀ ਹੈਣ ਜਾਂ ਨਹੀਂ। ਹੁਸੈਨ ਜੀਂਦਿਆਂ ਦੇ ਰਹੇ, ਹੱਥ ਖੋਲਣਾ ਭਾਈ, ਨਾਰਾਜ਼ ਨਹੀਂ, ਹੱਥ ਖੋਲ ਦੇਣਾ ਬਸ, ਦੁਆ ਕਰ ਦੇਣਾ। ਹੁਸੈਨ ਜੀਂਦਿਆਂ ਦੇ ਰਹੇ ਔਰ ਦੇਖ ਕੇ ਨਹੀਂ ਪਿਆ ਪੁੱਛਦਾ ਤੇਰੀ ਜ਼ਾਤ ਕੀ ਹੈ, ਪਿਛਲੇ ਨਹੀਂ ਪਏ ਬੋਲਦੇ ਯਾਰ, ਨਹੀਂ ਪਿਆ ਪੁੱਛਦਾ ਤੂੰ ਕਿੱਥੋਂ ਆਏ, ਨਹੀਂ ਪਿਆ ਪੁੱਛਦਾ ਤੂੰ ਕਿਉਂ ਆਏ। ਜਿਹੜਾ ਸਭ ਕੁਝ ਦੇ ਕੇ ਵਾਪਸ ਨਾ ਮੰਗੇ ਉਸਨੂੰ ਹੁਸੈਨ ਦੇ ਰਹਾ ਹੈ। ਸ਼ਾਬਾਸ਼ ਹਰਸ਼ਾਂ ਦੇ ਰੰਗ ਹੁਣ ਸ਼ਹਾਦਾ ਮੇਰੇ ਬਾਅਦ ਤਸ਼ਰੀਫ ਫਰਮਾ ਜੀ, ਤਵਜੋ ਹੈ ਜਨਾਬ ਮੇਰੇ ਪਾਸ। ਤਾਮੀਲੇ ਹੁਕਮ ਜਨਾਬ ਦੀ ਜ਼ਿਆਰਤ, ਢੇਰ ਸਾਰੇ ਹੁਕਮ ਇਨ ਕਸਾਇਦ ਦੇ, ਕੁਝ ਇਹਨਾਂ ਦੀ ਮੰਨਾਂਗੇ, ਕੁਝ ਸਲਾਮ ਕਰਾਂਗੇ। ਸਫ਼ਰ ਤਵੀਲ ਹੈ, ਵਕਤ ਕਲੀਲ ਹੈ, ਵਾਅਦਾ ਪੂਰਾ ਹੋ ਗਿਆ ਜਨਾਬ, ਆ ਗਏ ਮੈਂ ਆਪਣੇ ਟਾਈਮ 'ਤੇ ਆ ਗਿਆ, ਲੇਕਿਨ ਬਸ ਜਾਦ ਸ਼ਾਹ ਜੀ ਦਾ ਹੁਕਮ ਹੀ ਥੋੜ੍ਹੀ ਦੇਰ ਬਣ ਆਈ, ਤਾਂ ਉਹਨਾਂ ਦਾ ਹੁਕਮ ਤਾਂ ਪੂਰਾ ਕਰਨਾ ਪਿਆ। ਬਜ਼ੁਰਗ ਨਾਲ ਉਹਨਾਂ ਦਾ ਸਾਇਆ ਸਲਾਮਤ ਰੱਖੇ। ਪੜ੍ਹੀਏ ਜਨਾਬ, ਸ਼ਾਮਲ ਹੋ ਸਾਰੇ। ਕਾਇਨਾਤ ਦਾ ਵੱਡਾ ਕਰੀਮ ਹੈ ਹੁਸੈਨ, ਲੋਕਾਂ ਪਾਕ ਰਸੂਲ ਨੂੰ ਆਖਿਆ ਤੂੰ ਅਬ ਤਰੇ, ਤੇਰੀ ਔਲਾਦ ਨਹੀਂ, ਤੂੰ ਕਿਸੇ ਦਾ ਬਾਪ ਨਹੀਂ। ਲੋਕਾਂ ਦਾ ਤਾਨਾ ਰਸੂਲ ਦੀਆਂ ਅੱਖਾਂ 'ਚ ਹੰਝੂ, ਤਾਰੀਖ ਪੇ ਪੜਦਾ। ਮਾਲਿਕ ਨੇ ਮੈਨੂੰ ਤਾਨਾ ਦਿੱਤਾ ਹੈ, ਇਹ ਦਿਨ ਤੇਰਾ ਕੋਈ ਬਚੜਾ ਨਹੀਂ, ਤੇਰੀ ਔਲਾਦ ਨਹੀਂ, ਤੂੰ ਕਿਸੇ ਦਾ ਬਾਪ ਨਹੀਂ। ਨਬੀਆਂ ਦੇ ਸੁਲਤਾਨ ਨੂੰ ਤਾਨਾ ਹੈ, ਅੱਲਾਹ ਦੇ ਰਸੂਲ ਤੂੰ ਨਾ ਰੋ, ਜਿਹੜੇ ਤੈਨੂੰ ਆਖ ਰਹੇ ਨਾ ਅਬਤਰ ਰੇ, ਖੁਦ ਅਬਤਰ। ਮੈਂ ਬੰਦੇ ਚੁਣ ਰਿਹਾ, ਬੰਦੇ ਜਿਹੜੇ ਸਿਰ ਹਿਲਾ ਰਹੇ ਨੇ, ਜਿਹੜੇ ਤੈਨੂੰ ਆਖ ਰਹੇ ਨਾ ਅਬਤਰ, ਇਹ ਖੁਦ ਅਬਤਰ। ਤਵੱਜੋ ਜੀ, ਤੂੰ ਨਾ ਰੋ, ਤੇਰਾ ਰੋਵਣ ਮੈਨੂੰ ਚੰਗਾ ਨਹੀਂ ਲੱਗਦਾ। ਠੀਕ ਹੈ ਮਾਲਿਕ, ਇਹ ਰਾਜ਼ ਨਾ ਖੁੱਲਦਾ, ਇਹ ਰਾਜ਼, ਪਿਛਲੇ ਭਾਈ ਆਵਾਜ਼ ਆ ਰਹੀ ਹੈ, ਇਹ ਰਾਜ਼ ਨਾ ਖੁੱਲਦਾ, ਅਲੀ ਦਾ ਬਚੜਾ ਸ਼ਾਮ ਨਾ ਵਹਿੰਦਾ, ਬੰਦਾ ਖੜਾ ਨਾ ਹੁੰਦਾ। ਉਸ ਅੱਗੇ ਸਰਕਾਰ, ਇਹ ਮੌਜਦਾਤ ਕਿਵੇਂ ਹੋ ਸਕਦੇ ਨੇ? ਸਰਕਾਰ ਫਰਮਾਇਆ ਤੂੰ ਕੌਣ ਹੈ? ਉਸ ਅੱਗੇ ਮੈਂ ਫੁਲਾਨ ਦਾ ਪੁੱਤਰ ਹਾਂ। ਸਰਕਾਰ ਹਸਨ ਫਰਮਾਇਆ ਤੇਰੇ ਬਾਬੇ ਨੂੰ ਅੱਲਾਹ ਆਖਿਆ ਅਬਤਰ ਹੈ, ਤੂੰ ਕਿਹਦਾ ਪੁੱਤਰ ਹੈ? ਸ਼ਾਬਾਸ਼, ਸ਼ਾਬਾਸ਼, ਮੈਂ ਲਫ਼ ਤਾਰੀਖ ਪੇ ਪੜ੍ਹਦਾ, ਆਪਣੇ ਕੋਲੋਂ ਨਹੀਂ ਆਖਿਆ। ਹਰ ਬੰਦਾ ਇਬਾਦਤ ਕਰੇ, ਹੱਥ ਉੱਚਾ ਕਰਕੇ ਭਾਈ ਦਾ ਸਾਥ ਦੇਣਾ ਹੈ ਦਰੀ। ਤੇਰੇ ਬਾਬੇ ਨੂੰ ਅੱਲਾਹ ਆਖਿਆ ਅਬਤਰ, ਤੂੰ ਕਿਦੋਂ ਆਖਿਆ? ਉਹ ਫਿਰ ਸ਼ਰਮਿੰਦਾ ਹੋ ਗਈ, ਉਹ ਫਿਰ ਸ਼ਰਮਿੰਦਾ ਹੋ ਗਈ। ਤੂੰ ਕੁਰਾਨ ਚਾਹੇ ਤੇ ਸੂਰਾ ਕੌਸਰ ਜਿਹਨਾਂ ਨੂੰ ਯਾਦ, ਇੰਨਾ ਸ਼ਾਨ ਹੈ ਕਹਵਲ ਅਬਤਰ, ਅੱਲਾਹ ਕਿਹਾ ਆਉਣ ਦੇ ਜਮਾਤ ਦੀ ਆਸਾਨੀ, ਇਹਨਾਂ ਦੇ ਮੂੰਹ ਆਪੇ ਬੰਦ ਹੋ ਜਾਸ। ਰੋਜ਼ੇਦਾਰੋ, ਅਜ਼ਾਦਾਰੋ, ਸ਼ਾਮਲ ਹੋਵੋ ਤਾਂ ਕਸੀਦਾ ਪੜਸਾਂ। ਤੂੰ ਜਮਾਤ ਦੀ ਆਸਾਨੀ ਦਾ ਚੰਨ ਚੜਿਆ, ਮਾਲਿਕ ਜਮਾਤ ਦੀ ਆਸਾਨੀ ਫਰਮਾਇਆ, ਵੀ ਆਵਣ ਦੇ ਵੀ, ਤੂੰ ਵੀ ਜਮਾਤ ਦੀ ਆਸਾਨੀ ਆ ਗਈ। ਅਰਬ ਦੀ ਅਰਬਪਤੀ ਸ਼ਾਹਜ਼ਾਦੀ, ਮੈਂ ਤਾਂ ਲਫ਼ਜ਼ ਆਖਣਾ ਨਹੀਂ, ਮੈਂ ਦਾਤ ਵਾਸਤੇ ਨਹੀਂ ਆਇਆ, ਦੁਆ ਵਾਸਤੇ ਆਇਆ। ਅਰਬ ਦੀ ਅਰਬਪਤੀ ਸ਼ਾਹਜ਼ਾਦੀ, ਹਿਜਾਬੁੱਲਾ ਬੀਬੀ ਦੀ ਆਮਦ। ਯਾਰ ਮੇਰੇ ਪਾਸ ਇਹ ਜੀ, ਇਹਨਾਂ ਬੱਚਿਆਂ ਨੂੰ ਜ਼ਰਾ ਚੁੱਪ ਕਰਾਉਣਾ, ਮੇਰੀਆਂ ਧੀਆਂ ਚੁੱਪ ਕਰ, ਅੱਲਾਹ ਤੁਹਾਨੂੰ ਸਲਾਮਤ ਰੱਖੇ ਮੇਰਾ ਬੇਟਾ। ਅਰਬ ਦੀ ਅਰਬਪਤੀ ਸ਼ਾਹਜ਼ਾਦੀ, ਤਵੱਜੋ, ਹਿਜਾਬੁੱਲਾ ਬੀਬੀ ਦੀ ਆਮਦ, ਨਬੀ ਧੀ ਨੂੰ ਚਾਇਆ। ਨਵੀ ਮੈਨੂੰ ਵੇਖੋਗੇ ਤਾਂ ਸਮਝ ਆਏਗੀ, ਜਿਹੜਾ ਬੰਦਾ ਈਦ ਵਾਲੇ ਦਿਨ ਬੱਚੇ ਨੂੰ 5 ਰੁਪਈਏ ਨਹੀਂ ਦਿੰਦਾ, ਉਹ ਮਜਲਿਸ ਦਾਤ ਕਦੋਂ ਦਿੰਦਾ? ਜਿਹੜਾ ਜ਼ਿਕਰ ਦੀ ਜ਼ੀਨਤ ਹੈ ਉਹ ਇਤਨਾ ਬੋਲੇ ਨਾਲ ਅੱਲਾ ਮੋਮਨ ਕਾ ਚਿਹਰਾ, ਚਿਹਰੇ 'ਤੇ ਮੁਸਕੁਰਾਹਟ ਆਵੇ, ਮੇਰੀ ਮਜਲਿਸ ਮੁਕੰਮਲ ਹੈ। ਇੰਝ ਕਰਕੇ ਧੀ ਨੂੰ ਚਾਕ ਖੜੇ ਤੋ ਸੈਣ ਬੋਲੇ, ਬਾਦਸ਼ਾਹ
ਆਪਣੀ ਧੀ ਦੀ ਅਜ਼ਮਤ ਦੱਸੋ ਨਬੀ ਜੋ ਦੱਸਿਆ ਸੁਣਾਵਾਂ ਜੀ ਬਾਦਸ਼ਾਹ ਫਰਮਾ ਰਹੇ ਤੌਹੀਦ ਤੇਰੀ ਬਕਾਇਆ ਸਹਿਣ ਦਾ ਹਜਾ ਕਰਦਾ ਹੈ ਹੱਥ ਉੱਚਾ ਕਰੇ ਭਾਈ ਦਾ ਸਾਥ ਦੇਵੇ ਹੈਦਰੀ ਵੱਡੇ ਘਰ ਦੇ ਲੋਕ ਅੱਲਾਹ ਤੁਹਾਨੂੰ ਸਲਾਮਤ ਰੱਖੇ ਸਾਰੇ ਹੈਦਰੀ ਸਦਕੇ ਜਾਵਾਂ ਬਾਦਸ਼ਾਹ ਫਰਮਾ ਰਹੇ ਤੌਹੀਦ ਤੇਰੇ ਫਰਮਾਰੇ ਤੌਹੀਦ ਤੇਰੀ ਜ਼ਿਆਦਾ ਰੱਖੀ ਬਾਬਾ ਬਾਬਾ ਜੀ ਸਲਾਮਤ ਰੱਖੇ ਨਾ ਦੇ ਅਲੀਆ ਨਬੀ ਧੀ ਨੂੰ ਚਾ ਕੇ ਖੜੇ ਪਤਾ ਨਹੀਂ ਕਿਤਨਾ ਜਾ ਕੇ ਆ ਕਿਤਨਾ ਸਫ਼ਰ ਕੀਤਾ ਤਕਰੀਬਨ ਰਾਤੀ ਸੀ 2 ਵਜੇ ਮੈਂਬਰ ਛੋੜਿਆ ਸ਼ੱਕਰਗੜ੍ਹ ਫਿਰ ਸੁਬਹ ਨੌਕਰੀਆਂ ਸ਼ੁਰੂ ਕੀਤੀਆਂ ਆਖਰ ਅਸੀਂ ਵੀ ਇਨਸਾਨ ਆ ਯਾਰ ਇਹ ਲਵਾਇਆ ਤਾਂ ਵੀ ਚਲੋ ਸਾਨੂੰ ਵੀ ਸੁੱਖ ਹੋਵੇ ਅਤੇ ਤੁਹਾਨੂੰ ਵੀ ਸੁੱਖ ਹੋਵੇ ਔਖਾ ਸੌਖਾ ਮੇਰਾ ਨਾਲ ਸਾਥ ਦੇਣਾ ਮੈਂ ਬਾਤ ਕਰਾਂ ਇਹ ਇੰਝ ਕਰਕੇ ਦੇਹੀ ਨੂੰ ਚਾਕ ਖੜੇ ਤੋ ਸੈਣ ਆਖਿਆ ਥੋੜ੍ਹਾ ਹੋਰ ਦੱਸੋ ਮੁਸਕਰਾ ਕੇ ਨਬੀ ਫਰਮਾ ਰਹੇ ਇਹ ਸੂਰਾ ਕੌਸਰ ਕੌਸਰ ਤੋਂ ਪਹਿਲੇ ਜਿਹਨੂੰ ਪਹਿਲੇ ਦੀ ਸਮਝ ਆਈ ਹੈ ਤਰਨ ਸ਼ਾਮ ਜੀ ਨੂੰ ਪਹਿਲੇ ਦੀ ਸਮਝ ਆਈ ਹੈ ਸੈਯਦ ਜੀ ਨੂੰ ਪਹਿਲੇ ਦੀ ਸਮਝ ਆਈ ਹੈ ਆ ਤੂੰ ਚਾਹੇ ਦਰੀ ਬਾਦਸ਼ਾਹ ਫਰਮਾ ਰਹੇ ਨੇ ਸੂਰਾ ਇਹ ਤਸਵੀਰ ਸਰਵਰ ਅਕਬਰ ਤੋਂ ਪਹਿ ਇਹ ਸੂਰਾ ਕੌਸਰ ਕੌਸਰ ਤੋਂ ਪਹਿਲੇ ਇਹ ਤਸਵੀਰ ਅਕਬਰ ਸਰਵਰ ਤੋਂ ਪਹਿਲੇ ਇਹ ਤਸਵੀਰ ਸਰਵਰ ਅਕਬਰ ਤੋਂ ਪਹਿਲੇ ਬਾਤ ਮੁਕੰਮਲ ਕਰਾਂ ਬਾਦਸ਼ਾਹ ਫਰਮਾ ਰਹੇ ਸੂਰਾ ਕੌਸਰ ਕਿਸੇ ਦੇ ਮੁਹਤਾਜ ਨਾ ਹੋਵਣ ਸਦਕੇ ਬਈ ਹਰ ਬੰਦੇ ਦਾ ਹੱਥ ਉੱਚਾ ਹੋਵੇ ਬੋਲ ਹੈਦਰੀ ਜੀਓ
ਹੀ ਬਾਬੇ ਦੀ ਮਾਂ ਲਾਲੇ ਦਾ ਸਾਥ ਦੇਣਾ ਸਾਰੇ ਤੋੜਦਾ ਹੀ ਬਈ ਹੈਦਰੀ ਆਪਣੇ ਹੀ ਬਾਬੇ ਦੀ ਮਾਂ ਆਪਣੇ ਹੀ ਬਾਬੇ ਦੀ ਮਾਂ ਤਵੱਜੋ ਹੈ ਜੀ ਮੇਰੇ ਪਾਸੇ ਆਪਣੇ ਹੀ ਬਾਬੇ ਦੀ ਮਾਂ ਆ ਗਈ ਸ਼ਾਇਰੀ ਦਾ ਲੁਤਫ ਹੈ ਪਿਛਲੀ ਸਤਰ ਤੋਂ ਅਗਲੀ ਸਤਰ ਵਜ਼ਨੀ ਹੋਵੇ ਇੰਜੀ ਹੈ ਜੀ ਬਾਬਾ ਜੀ ਇੰਜੀ ਹੈ ਨਾ ਜੀ ਪਿਛਲੀ ਸਤਰ ਤੋਂ ਅਗਲੀ ਸਤਰ ਵਜ਼ਨੀ ਹੋਵੇ ਲੁਤਫ ਹੋਵੇ ਸ਼ੇਰ ਅਗਲਾ ਪੜ੍ਹੀਏ ਬਾਦਸ਼ਾਹ ਥੋੜ੍ਹਾ ਹੋਰ ਦੱਸੋ ਧੀ ਦੀ ਅਜ਼ਮਤ ਮੁਸਕੁਰਾ ਕੇ ਨਬੀ ਫਰਮਾ ਰਹੇ ਅਬਦ ਹੈ ਸਮਦ ਹਯਾ ਦੀ ਸਨਦ ਅਲੀ ਦਾ ਕੁਫ ਹੈ ਤੇ ਕੁਫ ਵਲ ਅਹਦ ਹੈ ਕੁਫਵਨ ਆਹਦ ਕੁਫਵਨ ਮਿਹਰਬਾਨੀ ਬਾਬਾ ਬਾਦਸ਼ਾਹ ਫਰਮਾ ਰਹੇ ਅਬਦ ਹੈ ਅਬਦ ਹੈ ਸਮਦ ਹਰ ਬੰਦਾ ਹੱਥ ਉੱਚਾ ਕਰਕੇ ਬੋਲੋ ਸਾਰੇ ਹੈਦਰੀ ਅੱਜ ਹਮ ਸਰੇ ਮੁਰਤਜ਼ਾ ਅੱਜ ਹਮ ਸਰੇ ਮੁਰਤਜ਼ਾ ਇਰਫਾਨ ਪੀਰ ਸੈਯਦ ਲਈ ਸੈਯਦਾ ਦੋ ਆਲਮਦੀਨ ਬੈਠੇ ਨੇ ਮੇਰੇ ਬਾਦ ਖਤੀਬ ਸ਼ਹਿਜ਼ਾਦਾ ਅਤੇ ਸ਼ਹਿਜ਼ਾਦਾ ਦੋ ਸ਼ਹਿਜ਼ਾਦੇ ਮੈਂ ਮਸਕੀਨ ਨੂੰ ਥੋੜ੍ਹਾ ਸੁਣੋ ਮੈਂ ਇੱਕ ਬਾਤ ਕਰਾਂ ਹੋਰ ਇੱਕ ਸ਼ੇਰ ਪੜ੍ਹਨ 'ਤੇ ਦਿਲ ਬਣ ਗਿਆ ਕਿ ਮੈਂ ਥੋੜ੍ਹਾ ਜਿਹਾ ਮੁਸ਼ਕਲ ਸ਼ੇਰ ਪੜ੍ਹਾਂ ਅੱਛਾ ਅੱਛਾ ਠੀਕ ਹੈ ਬੇਟਾ ਮੈਨੂੰ ਵੇਖਣਾ ਜਨਾਬ ਮੇਰੀ ਸੈਣ ਆਖਿਆ ਬਾਦਸ਼ਾਹ ਥੋੜ੍ਹਾ ਹੋਰ ਦੱਸੋ ਔਰ ਬੜੇ ਆਰਾਮ ਨਾਲ ਮੈਂ ਸ਼ੇਰ ਪੜ੍ਹਨਾ ਚਾਹ ਰਿਹਾ ਸਪੀਕਰ ਤੋਂ ਹੱਟ ਕੇ ਪੜ੍ਹਾਂਗਾ ਕਿਉਂਕਿ ਚਿਹਰੇ ਵੀ ਵੇਖਣੇ ਬਾਦਸ਼ਾਹ ਫਰਮਾ ਰਹੇ ਨੇ ਮੇਰੀ ਸ਼ਰੀਅਤ ਦੀ ਮੁਸ਼ਕਿਲ ਕੁਸ਼ਾ ਹੈ ਉਹਦੀ ਮਿਹਰਬਾਨੀ ਜਿਨ ਮੁਸ਼ਕਲ ਕੁਸ਼ਾ ਦੀ ਸਮਝ ਆਈ ਹੈ ਬਾਦਸ਼ਾਹ ਫਰਮਾ ਰਹੇ ਨੇ ਮੇਰੀ ਪੁੱਤਰਾ ਫਰਮਾਇਸ਼ ਤੇਰੀ ਔਖੀ ਹੈ ਕਦੇ ਫਿਰ ਆਦਰ ਹੋਇਆ ਤੇ ਤੇਰਾ ਹੁਕਮ ਪੂਰਾ ਕਰਾਂਗਾ ਅੱਜ ਬਾਨੀਆਂ ਤਾਂ ਕਰ ਰਹੀ ਹੈ ਅੱਛਾ ਜੀ ਚਲੋ ਮੌਲਾ ਮੌਲਾ ਸਲਾਮਤ ਰੱਖੇ ਉਹਦੇ ਨੂੰ ਸਕੂਲੋਂ ਛੁੱਟੀ ਕੀਤੀ ਵੀ ਕਸੀਦਾ ਸੁਣਨਾ ਮੁਰਸ਼ਦ ਅਲੀ ਦੀ ਅਹਿਮਦ ਪਾਕ ਰਸੂਲ ਚਾਇਆ ਇੱਕ ਸ਼ੇਰ ਪੜਾਂਗਾ ਅਗਰ ਇਹ ਸਾਥ ਦੇਣਗੇ ਤਾਂ ਫਿਰ ਦੋ ਪੜਦੇ ਬਾਦਸ਼ਾਹ ਨੇ ਮੁਰਸ਼ਦ ਅਲੀ ਨੂੰ ਚਾਇਆ ਪਾਕ ਰਸੂਲ ਨੇ ਅਲੀ ਦੇ ਹੱਥ ਵੇਖ ਕੇ ਨਬੀ ਕੁਝ ਗੱਲਾਂ ਕੀਤੀਆਂ ਸੁਣਾਵਾਂ ਜੀ ਬਾਦਸ਼ਾਹ ਫਰਮਾ ਰਹੇ ਨੇ ਕਾਬੇ ਕੇ ਮਾਲਕ ਮੁਕੱਦਰ ਮੇਰੇ ਦੀਨ ਕਾ ਤੇਰੇ ਹੱਥੋਂ ਮੇ ਪਏ
ਮੈਂ ਰਜਬ ਦੇ ਬਾਅਦ ਅੱਜ ਕਸੀਦਾ ਪੜ੍ਹ ਰਿਹਾ ਕਿਉਂਕਿ ਹਰ ਬੰਦਾ ਖਰੀਦਾਰ ਨਹੀਂ ਹੁੰਦਾ। ਮੈਨੂੰ ਪਤਾ ਹੁੰਦਾ ਜਿੱਥੇ ਜਿਹੜਾ ਬੰਦਾ ਖਰੀਦਾਰ ਹੈ ਮੈਂ ਕਸੀਦਾ ਪੜ੍ਹਾਂ। ਬਚੜੇ ਦਾ ਹੁਕਮ ਹੈ ਕਿਉਂਕਿ ਮੁਸ਼ਕਲ ਬਾਤ ਹੈ, ਹਰ ਬੰਦਾ ਸਮਝਦਾ ਨਹੀਂ। ਅਲੀ ਦੇ ਹੱਥ ਲੱਭ ਕੇ ਨਬੀ ਫਰਮਾ ਰਹੇ 16 ਰਜਬ ਨੂੰ, ਨਬੀ ਫਰਮਾ ਰਹੇ ਨੇ ਕਾਬੇ ਕੇ ਮਾਲਕ ਮੁਕੱਦਰ ਇਹਨੂੰ ਚਾਹਿਆ ਮੇਰੀ ਸੈਂਟ ਤਰਸ ਫਰਮਾਵੀ, ਇਹਦਾ ਹੁਕਮ ਹੈ ਮੇਰੇ ਪੁੱਤਰ ਦਾ, ਚਲੋ ਕੋਈ ਨਾ ਵੀ ਬੋਲੇ ਤਾਂ ਰਾਜ਼ੀ ਜਾਸੀ ਨਾ। ਇੰਜ ਅਲੀ ਇਹਨੂੰ ਚਾਹ ਕੇ ਨਬੀ ਫਰਮਾ ਰਹੇ ਅੱਲਾ ਥਾਰ ਹਮ ਦੋਨੋ ਹੀ ਥੇ ਤੇਰੇ ਹੀ ਕੁੰਦ ਕਹਿਨੇ ਸੇ ਪਹਿਲੇ ਹਮਨੇ ਸੋਚਾ ਆਦਮ ਕੋ ਭੇਜੇ ਫਿਰ ਕਾਬੇ ਮੇਂ ਜਾ ਕੇ ਹੈ ਮਿਲਤੇ ਮੱਟੀ ਗੂੰਦ ਕੇ ਕਹਿਲਾਇਆ ਮੱਟੀ ਕਾਬਾ ਹਥੇਲੀ ਬਤਾਤੀ ਤੇਰੀ ਕੇ ਆਦਮ ਬਣਾ ਤੇਰੇ ਹੱਥੋਂ ਪੁੱਤਰਾਂ ਦੇ ਸ਼ਾਹ ਰਹਿਣ ਔਲਾਦ ਦੇ ਬਖਤ ਨਸੀਬ ਹੋਣ ਜੀਂਦੇ ਰਹੋ। ਹਰ ਬੰਦੇ ਦਾ ਹੱਥ ਉੱਚਾ ਹੋਵੇ ਹੈਦਰੀ ਨਬੀ ਫਰਮਾ ਰਹੇ ਨੇ ਹਥੇਲੀ ਬਤਾਤੀ ਅਜੇ ਪੜ੍ਹਦੇ ਸਾਂ ਜੀਓ ਹੈਦਰੀ। ਬਾਬਾ ਜੀ ਨਸਰ ਨਹੀਂ ਕਰਦਾ ਸ਼ੇਰ ਅਗਲਾ ਪੜ੍ਹਦਾ। ਲਾਈਫ 'ਚ ਸਰਕਾਰੀ ਅਲੀ ਬਾਦਸ਼ਾਹ ਦੀ ਆਮਦ ਦੇ ਹਵਾਲੇ ਨਾਲ ਅਗਰ ਬਾਤ ਇੰਜ ਕਰਕੇ ਸੁਣੀ ਹੋਵੇ ਮੈਨੂੰ ਰੋਕ ਦੇ। ਤੇਰਾ ਮੇਰਾ ਵਾਅਦਾ ਮੈਂ ਦੁਬਾਰਾ ਇੱਕ ਕਸੀਦਾ ਨਹੀਂ ਪੜਾਂਗਾ, ਹਾਂ ਮੈਂ ਵੱਖਰੀ ਕਰਾਂ, ਤੂੰ ਮੇਰਾ ਹੱਕ ਰੱਖੇ ਤੂੰ ਜਾਣੇ ਅਲੀ ਜਾਣੇ। ਅਲੀ ਦਾ ਹੱਥ ਵੇਖ ਕੇ ਮੁਰਸ਼ਿਦ ਨਬੀ ਪਾਕ ਮੁਸਕੁਰਾ ਕੇ ਫਰਮਾ ਰਹੇ ਦੇਖਦਾ ਹੂੰ ਕਿ ਮੇਰੇ ਘਰ ਉਤਰਾ ਚਿਹਰੇ ਬੰਦ ਕੇ ਅੱਲਾ ਕਾ ਚਿਹਰਾ ਹਰ ਬੰਦਾ ਹਰ ਬੰਦਾ ਹਰ ਬੰਦਾ ਹੱਥ ਉੱਚਾ ਕਰੇ ਹੈਦਰੀ ਤੇਰੇ ਹੱਥੋਂ ਮੈਂ ਹੈ ਹੁਸੈਨ ਬਾਦ ਹੁਸੈਨ ਬਾਦ ਹੁਸੈਨ ਬਾਦਸ਼ਾਹ ਹੁਸੈਨ ਬਾਦਸ਼ਾਹ ਹੱਥ ਕੋਲੇ ਸੋਹਣੇ ਹੱਥ ਕੋਲੇ ਹੱਥ ਕੋਲੇ ਹੁਸੈਨ ਬਾਦਸ਼ਾਹ ਜ਼ਿੰਦਗੀ ਦਰਾਜ਼ ਹੋਵੇ। ਜ਼ਰਾ ਤੁਸੀਂ ਵੀ ਹੱਥ ਖੋਲਣਾ ਦੁਆ ਵਾਸਤੇ, ਤੁਸੀਂ ਵੀ ਜਨਾਬ ਖੋਲਣਾ। ਚਲੋ ਉਹ ਤਾਂ ਥੋੜ੍ਹੇ ਬਜ਼ੁਰਗ ਹਨ ਅਤੇ ਜ਼ਰਾ ਤੂੰ ਤਾਂ ਤਰਗੜਾ ਹੈ ਯਾਰ, ਜੇ ਤੂੰ ਹੱਥ ਬੰਨੇਗਾ ਮੈਨੂੰ ਤਾਂ ਰਾਹ ਹੀ ਭੁੱਲ ਜਾਣਾ ਵੀ ਮੈਂ ਆਇਆ ਕਿਹੜੇ ਪਾਸੋਂ। ਸਰ ਜੀ ਮੇਰਾ ਸਾਥ ਦੇਣਾ, ਹੱਥੋਂ ਮੈਂ ਹੈ, ਹੱਥੋਂ ਮੈਂ ਹੈ, ਹੱਥੋਂ ਮੈਂ ਹੈ ਇਰਫਾਨ ਪੀਰ ਸ਼ਹਜ਼ਾਦੇ, ਹੱਥੋਂ ਮੈਂ ਹੈ ਬਾਬਾ, ਹੱਥੋਂ ਮੈਂ ਹੈ, ਹੱਥੋਂ ਮੈਂ ਹੈ। ਅਗਰ ਜ਼ਿੰਦਗੀ 'ਚ ਪਹਿਲੇ ਇੰਝ ਕਰਕੇ ਤਖੀਅਲ ਸੁਣਿਆ ਹੋਵੇ ਰੋਕ ਦੇ। ਦੁਆ ਵੱਖਰੀ ਕਰੀ, ਮੈਂ ਸ਼ਹਜ਼ਾਦੇ ਦਾ ਹੁਕਮ ਪੂਰਾ ਕਰਾਂ। ਮੌਲਾ ਫਰਮਾ ਰਹੇ ਦੇਖਦਾ ਪੜਤਾ ਹੈ ਤੇਰਾ ਅੱਲਾ ਤੇਰਾ ਘਰ ਹੈ ਜਿਸ ਪੇ ਉਤਰੇਗਾ ਪਾਕ ਸਿਤਾ ਮੇਰੀ ਪਾਕ ਬੇਟੀ ਕਾ ਵੀ ਨਾਮ ਜ਼ਹਰ ਲਿਖਾ ਤੇਰੇ ਹੱਥ ਜਿਹਦਾ ਕੀਦਾ ਬੁਲਾਉਂਦੇ ਹੱਥ ਚੋ ਜਿਹੜਾ ਬੰਦਾ ਮੌਲਾ ਅਲੀ ਕੋਲੋਂ ਛੱਡਦੇ ਇਹ ਮੇਰੇ ਵੀਰ ਦਾ ਹੁਕਮ ਹੈ, ਉਸ ਮੈਨੂੰ ਆਖਿਆ ਕਸੀਦਾ ਪੜ੍ਹਨਾ ਔਰ ਮੇਰਾ ਦਿਲ ਨੇ ਮੈਂ ਅੱਧੀ ਲੈਣ ਪੜ੍ਹ ਕੇ ਚੁੱਪ ਕਰ ਸਾਂ, ਪੜ੍ਹਸਣ ਮੈਂ ਮੱਥੇ ਪੜ੍ਹ ਸਾਂ। ਉਸ ਅੱਗੇ ਪੜ੍ਹ ਜਿਹੜਾ ਜਿਹੜਾ ਬੰਦਾ ਮੌਲਾ ਅਲੀ ਕੋਲੋਂ ਛੱਡਦੇ ਕੋਈ ਹੋਵੇ ਕੀ ਖਿਆਲ ਹੈ ਮੈਂ ਠੀਕ ਪਿਆ ਨਾ ਭਾਈ ਮੈਂ ਹੱਸਦਾ ਰਹਾਂ ਜਿਹੜਾ ਬੰਦਾ ਮੌਲਾ ਅਲੀ ਕੋਲੋਂ ਛੱਡਦੇ ਸਾਨੂੰ ਚੰਗਾ ਲੱਗਦਾ ਹੀ ਨਹੀਂ।
ਹੱਸਦੇ ਬੈਠੇ ਹੋ, ਸ਼ਾਲਾ ਇਵੇਂ ਜ਼ਿੰਦਗੀ ਭਰ ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਅਲੀ ਦੇ ਜ਼ਿਕਰ ਦਾ ਸਦਕਾ ਜਿਹੜਾ ਜਿਹੜਾ ਬੰਦਾ ਮੌਲਾ ਜਿਹੜਾ ਵੀ ਨਾਰਾਜ਼ ਬੀਬੀ ਜ਼ਾਹਰਾ ਨੂੰ ਕਰਦਾ ਹੈ ਸਾਨੂੰ ਚੰਗਾ ਲੱਗਦਾ ਹੀ ਨਹੀਂ, ਉਹ ਕੋਈ ਹੋਵੇ ਸਾਨੂੰ ਚੰਗਾ ਲੱਗਦਾ ਹੀ, ਬੋਲੋ ਸਾਨੂੰ ਚੰਗਾ ਲੱਗਦਾ ਹੀ, ਇੱਕ ਵਾਰੀ ਫਿਰ ਦੁਹਰਾਓ, ਸਾਨੂੰ ਚੰਗਾ ਲੱਗਦਾ ਹੀ। ਸ਼ੇਰ ਪਿਆ ਪੜਦਾ ਮੈਂ ਪਿਆਦਾ, ਅਲੀ ਬਾਜੋ ਨਬੀ ਦਾ ਵਜ਼ੀਰ, ਅਲੀ ਜਿਹੜਾ ਦੁਨੀਆ ਤੇ ਪੀਰ ਕੋਈ, ਤੇਰੇ ਪੀਰਾ ਦੇ ਨੇ ਮਸ਼ਕੂਕ ਸ਼ਜਰ, ਨਬੀ ਦਾ ਪਿਆਰਾ ਸੋਹਣਾ ਵੀਰ ਕੋਈ, ਜਿਹੜੇ ਜਿਹੜੇ ਪੀਰ ਦਾ ਵੀ ਸ਼ਜਰਾ ਨਹੀਂ ਲੱਭਦਾ। ਮਾੜੋ ਤੋੜ ਤਾਈ ਹੱਥ ਉੱਚਾ ਵੇ, ਅਲਮ ਦੀ ਛਵੀ ਬਣਾ ਹੈ ਦਰੀ, ਜਿਹੜੇ ਜਿਹੜੇ ਪੀਰ ਦਾ ਵੀ ਅੱਲਾਹ ਦਾ ਸਿਪਾਹੀ ਕਮਾਲ ਬਣ, ਅਲੀ ਹਰ ਜੱਗ ਦੀ ਮਿਸਾਲ ਬਣ, ਉਹ ਦੇ ਵਿੱਚ ਅਲੀ ਇੰਜ ਲੜਿਆ ਕੱਲਾ, ਅਲੀ ਨਬੀ ਦੀ ਹਠਾਲ ਬਣ, ਛੱਡ ਕੇ ਨਬੀ ਨੂੰ ਜਿਹੜਾ ਜੰਗ ਵਿੱਚੋਂ ਨਸਦਾ। ਈਦ ਨੇੜੇ ਆ ਗਈ, ਅੱਜ 27 ਰਮਜ਼ਾਨ ਹੈ, ਜਿਨ੍ਹਾਂ ਦੇ ਮਿਰਾਜ ਨਹੀਂ ਆਏ ਬਹਿਣਾ ਤਾਂਗ ਵਿੱਚ, ਚੁੱਕ ਲੰਬਾ ਨਹੀਂ ਮਸਾਇਬ ਪੜਾਂਗਾ ਮੈਂ, ਦੋ ਵੈਂਡ ਕਰਾਂਗਾ ਲੰਬੀ ਫਹਿਰਿਸ਼ਤ ਅਦਾ ਕਰੀਨ ਦੀ ਖੁਤਬਾ ਦੀ, ਜਿਨ੍ਹਾਂ ਮੇਰੇ ਬਾਤ ਪੜ੍ਹਨਾ ਹੈ। ਤਕਰੀਬਨ ਮਗਰਬੈਨ ਅਤੇ ਮਜਲਿਸ ਖਤਮ ਹੋ ਸੀ, ਯਕੀਨਨ ਮਾਤਮਦਾਰੀ ਵੀ ਹੋ ਸੀ, ਸ਼ਬੀਏ ਜ਼ੁਲਜਨਾ ਬਰਾਮਦ ਹੋਣਾ, ਯਕੀਨਨ ਮਾਤਮਦਾਰੀ ਜਲੂਸ ਹੋ ਸੀ। ਮਿੰਨਤਾਂ ਦੀ ਆਦਤ ਨਹੀਂ, ਵਾਅਦਾ ਪੂਰਾ ਕਰਨਾ ਹੀ ਪੂਰਾ ਕਰਕੇ ਜਾ ਰਿਹਾ, ਸਹੀ ਹੈ ਦਾ ਹੁਕਮ ਆਈ। ਅਮੀਰ ਫਿਰਾ ਭੈਣ ਦੇ ਘਰ ਜਾਵੇ, ਇੱਕੋ ਭੈਣ ਸੁਣ ਮੇਰਾ, ਭੈਣ ਪੁੱਛੇ ਖੈਰੀਏ ਫਿਰਾ ਕੇ ਈਦ ਦੇ ਵਣਾ ਆ, ਭੈਣ ਦੀ ਇੱਥੇ ਈਦ ਨਾ ਦੇ, ਮੇਰੇ ਸਾਵਰੇ ਇਕੱਠੇ ਆਉਣ ਦੇ ਦਰਮਿਆਨ ਚ ਬਹੁ, ਈਦ ਦੇ ਪਤਾ ਲੱਗੇ ਮੇਰੇ ਪੇਕੇ ਵਸਦੇ ਨੇ। ਕਿਹੜੀ ਸੋਹਣੀ ਹਾਏ ਦੀ ਆਵਾਜ਼ ਹਰ ਪਾਸੇ, ਸਹੀ ਹੈ ਦਾਦਾ ਇੰਜੀ ਹੈ ਜਾਂ ਕੋਈ ਨਾ, ਬੋਲੋ ਭਾਈਓ। ਅਮੀਰ ਫਿਰਾ ਭੈਣ ਦੇ ਘਰ ਨੌਕਰ ਬਾਬਾ, ਹੌਸਲੇ ਨਾਲ ਸੋਣਾ, ਹੌਸਲੇ ਨਾਲ ਜ਼ਿੰਦਗੀ ਹੋਈ, ਹੌਸਲੇ ਨਾਲ। ਅਮੀਰ ਫਿਰਾ ਭੈਣ ਦੇ ਘਰ ਜਾਵੇ, ਭੈਣ ਪੁੱਛੇ ਖੈਰੀਏ ਫਿਰਾ ਕੇ ਈਦ ਦੇ ਵਣਾ, ਭੈਣ ਦੀ ਇੱਥੇ ਈਦ ਨਾ ਦੇ, ਮੇਰੇ ਸਾਵਰੇ ਇਕੱਠੇ ਆਉਣ ਦੇ ਦਰਮਿਆਨ ਚ ਬਹੁ, ਈਦ ਦੇ ਪਤਾ ਲੱਗੇ ਮੇਰੇ ਪੇਕੇ ਵਸਦੇ ਨੇ। ਗਰੀਬ ਫਿਰਾ ਭੈਣ ਦੇ ਘਰ ਜਾਵੇ, ਭੈਣ ਪੁੱਛੇ ਖੈਰੀਏ ਫਿਰਾ ਕੇ ਈਦ ਦੇ ਵਣਾ, ਫਿਰਾ ਨੂੰ ਵੱਖਰਿਆਂ ਕਰਕੇ ਦੀਏ ਤੂੰ ਮੈਨੂੰ ਈਦ ਨਾ ਦੇ, ਤੇਰੇ ਨਿੱਕੇ ਨਿੱਕੇ ਬਾਲ ਕੋਈ ਮੈਨੂੰ ਪੁੱਛੀ, ਮੈਂ ਆਖਸਾਂ ਢੇਰੀ ਦਾ ਦੇ ਗਈ ਹੈ, ਹੋ ਸਕਦਾ ਮੈਂ ਇਸੇ ਸਦਰ ਤੇ ਛੋੜ ਦੇਵਾਂ, ਲੈ ਆ ਕੁਰਾਨ ਮੈਂ ਸਿਰ ਤੇ ਰੱਖ ਲੈਣਾ। ਗਰੀਬ ਫਿਰਾ ਤੋਂ ਭੈਣ ਈਦ ਨਹੀਂ ਲੈਂਦੀ, ਉਸੇ ਭੈਣ ਦਾ ਆਖਰੀ ਵੇਲਾ ਹੋਵੇ, ਫਿਰਾ ਨੂੰ ਆਦੀ ਤੈਨੂੰ ਈਦਾਂ ਮਾਫ ਕੀਤੀਆਂ ਨਹੀਂ, ਕੁਝ ਘਰ ਮੈਨੂੰ ਕਫਨ ਜ਼ਰੂਰ ਪਵਾ, ਲੈ ਆ ਕੁਰਾਨ ਮੈਂ ਸਿਰ ਤੇ ਰੱਖ ਲੈਣਾ। ਸ਼ਾਮ ਦਾ ਜ਼ਿੰਦਾਨ ਇੱਕ ਭੈਣ ਫਿਰਾ ਨੂੰ ਪੀ ਆਦੀ ਸਜਾਦ, ਤੂੰ ਨਾ ਰੋ ਮੈਂ ਕੋਈ ਕਫਨ ਮੰਗੀਆ। ਇਹਦੇ ਹੱਥ ਨਾ ਪੋ ਯਾਰ, ਇਹਨਾਂ ਦੇ ਹੱਥ ਨਾ ਪੋ, ਹੱਥ ਨਾ ਭਲੋ ਯਾਰ, ਹੱਥ ਨਾ ਭਲੋ, ਹੌਸਲੇ ਨਾਲ ਕੋਈ ਬੰਦਾ ਹੱਥ ਨਾ ਭਲੋ ਯਾਰ, ਇਹਨਾਂ ਦੇ ਹੌਸਲਾ ਹੌਸਲਾ ਭਾਈ, ਹੌਸਲਾ ਹੌਸਲਾ ਮੇਰਾ ਸੋਹਣਾ, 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 ਹੌਸਲਾ ਅਲੀ ਦੀਆਂ ਧੀਆਂ ਦਾ ਸਦਕਾ, ਹੌਸਲੇ ਨਾਲ ਲੱਖ ਵਾਰੀ ਅਦਾ, ਲੱਖ ਵਾਰੀ ਹੌਸਲੇ ਨਾਲ ਸੋਹਣਾ, ਹੌਸਲੇ ਨਾਲ ਹੌਸਲੇ ਨਾਲ ਹੌਸਲੇ ਨਾਲ
بس ختم میری پڑھائی پڑھ لی میں مجلس مارنا میرا مقصد نہیں جڑی حالت میں ماتمی دی ہنے ڈٹھی ہے میں چھوڑ کے جا رہی ہوں مارنا میرا مقصد نہیں جڑی قسم آنکھ میں چان واسطے تیار ہاں سجاد سر لے کے تر پیا زندہ ان دے دروازے تے آیا عقل مار کے دے معصوما جلدی آ بابا ملن آیا ترے واری اٹھی پھر جڑ پئی آدھی سجاد سچ پوچھے میں اٹھ نہیں سکدی ہائے سجاد میری طاقت مو گئی ہے سیدا دے معصوما بابا ملن آیا ویکھ کے پیا دی کی میں ویکھا کی میں دیکھا چہرہ ہر طرف اندھیرا بابا تیرے وانگ میری دید مکھ گئی حوصلہ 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 لکھ واری رو کے پیا دی کی میں دیکھا اللہ مان اللہ مان اچھا ہائے اتنے نیزے مو تور دیا سارے دادی وانگ بابا میری کمر جھک تیری بچڑی کو نیندر نہیں آب کیوں جو لب دانا تیرا سی اللہ مان بس کرنا سید مجلس میں پڑھ لئی سلام دینا برداشت نہیں کرنا اجازت ہے چلو میرے بھراواں دا حکم ایک وین ہور کردا سیدہ دے معصوما جیو میرا عشتہ والا بابا سیدہ دے معصوما تیرے سا بڑے اوکھے تے رو کے پیا دیے بابا یا سمک گ پسلیاں وی ٹٹک دادی وانگ پاسے تے جو ہتھ ہے آگ ہائے بابا یا سا اچھا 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 میرا سونا اچھا جا جا اچھا جا جا رو کے پیا دی بابا آسا گل لوکھی ہے میں پڑھ دینا اجازت ہے ہلکے دماتمی ہاتھ چاہو تے میں وین کر دینا ہلکے دماتمی جنا ہنے برآمدگی لے ہلکے جماتم کر لے لیا قرآن میں سر تے رکھ لینا سین دا روپ پرواز کیتا میرا امام بھیڑ دا مجھے چاہ کے دریا شام دے بازار چو گزریا ایک عورت جدے ہاتھ چو وزنی پتھر ہے وہ شوشیل دی دھی دے مجھے تے پتھر ماری ہے باکر دا بابا رو کے پیادے عرش کو حل مویا کو مرے دے بھین میری دادا سو کا سور کہڑا